ਸੈੱਟ ਹੋਣ ਨੂੰ 4 ਦਿਨ ਲਾਏ। ਇਹਦਾ ਮਤਲਬ ਕੁੜੀ ਖਾਨਦਾਨੀ। ਓਏ ਤੇਰਾ ਪਿਓ ਸ਼ਹਿਰ ਦਾ ਆਲਮੋਸਟ ਨੰਬਰ 1 ਵਕੀਲ ਆ। ਹਾਰੇ ਹੋਏ ਕਲਾਇੰਟ ਵੀ ਮੇਰੀ ਇੰਨੀ ਇੱਜ਼ਤ ਕਰਦੇ ਆ। ਉਹ ਜਾਣਦਾ ਮੈਂ ਤੁਹਾਡੀ ਇੱਜ਼ਤ ਨੂੰ। ਆ ਕਈਆਂ ਨੂੰ ਬੇਲ ਤਾਂ ਤੁਸੀਂ ਉਦੋਂ ਦਵਾਈ ਆ ਜਦੋਂ ਉਹਨਾਂ ਦੀ ਸਜ਼ਾ ਵੀ ਮੁੱਕ ਗਈ। ਸਾਲੀ ਗੰਦੀ ਔਲਾਦ ਨਾ ਮਜ਼ਾ ਨਾ ਤੇਰੇ ਘਰ ਦੀ ਮੈਨੂੰ ਸ਼ਰੇਆਮ ਗਾਲਾਂ ਕੱਢਦੇ ਨੇ। ਹਾਂ ਉਹ ਗੰਦੀਆਂ ਗਾਲਾਂ ਕੱਢਦੇ ਆ। ਉਹ ਡੈਡੀ ਹੈ ਜੋ ਸੁਣ ਲੈਂਦੇ ਆ। ਜੇ ਚੱਜ ਦਾ ਬੰਦਾ ਹੁੰਦਾ ਉਹਨੇ ਤਾਂ ਸੁਣਨੀ ਵੀ ਨਹੀਂ। ਮੇਰੀ ਮਾਮੇ ਨਾਲ ਗੱਲ ਕਰ ਲਾ। ਸਾਡੇ ਸਾਹਮਣੇ ਕੋਈ ਵਿਆਹ ਦੀ ਗੱਲ ਕਰਨਾ ਸੀ ਨੂੰ ਵੱਢ ਕੇ ਰੱਖ ਦਈਏ। ਕੋਰਟ ਦੇ ਵਿੱਚ ਮੈਂ ਤੇਰੀ ਕੀਸੀ ਨਾ ਕਰਾਈ। ਕੋਰਟ ਕਿਹੜੀ ਏਸੀਜੀ ਹੁੰਦੀ ਹੈ? ਓਏ ਈਸੀਜੀ ਡਾਕਟਰ ਤੇ ਹੁੰਦੀ ਆ। ਕੋਰਟ ਦੇ ਵਿੱਚ ਆ ਕੀਸੀਜੀ ਹੁੰਦੀ ਆ। ਮਾਂ ਲੱਤਾਂ ਬਾਂਦੜੀਆਂ ਇਹਨਾਂ ਦੀਆਂ। ਇਹ ਗੱਲ ਉੱਚੀ ਕਹਿ। ਸੁਣ ਲੈਣਗੇ। ਡੈਡੀ ਮੇਰਾ ਇੱਕ ਹੋਰ ਕੁੜੀ ਦੇ ਨਾਲ ਟਾਂਕਾ ਪੜ ਗਿਆ। ਟਾਂਕੇ ਭੇੜੀ ਕਦੇ ਸਿੱਧੀ ਸਲਾਈ ਨਾ ਮਾਰੀ। ਕੁੜੀ ਵੀ ਬੰਬ ਹੈ। ਮੈਂ ਯੂਕਰੇਨ ਤੇ ਸਿੱਟਣੀ ਆ। ਇਹ ਕਾਕਾ ਜੀ ਤੁਹਾਡੇ ਵੱਡੇ ਭਾਈ ਸਾਹਿਬ ਨੇ ਕਿ ਛੋਟੇ? ਇਹ ਮੇਰੇ ਵੱਡੇ ਹਸਬੈਂਡ ਨੇ। ਅੱਛਾ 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 ਵੱਡੇ ਹਸਬੈਂਡ। ਨਾ ਤੈਨੂੰ ਚੱਕਰ ਚਲਾਉਣ ਨੂੰ ਇਹ ਵਿਆਹੀ ਵਾਰੀ ਕੀ ਮਿਲੀ ਸੀ? ਇਹੋ ਜਿਹਾ ਪੀਸ ਕੌਣ ਛੱਡਦਾ? ਆਪੇ ਦੱਸਿਓ ਤੁਸੀਂ। ਬੋਲਡੀ ਪੰਜਾਬੀਆਂ ਦਾ ਤਾਂ ਹੁਣ ਤੈਨੂੰ ਪਤਾ ਹੀ ਆ। ਜਿਹੜੇ ਕੰਮ ਨੂੰ ਹੱਥ ਪਾਇਆ ਸਿਰੇ ਚਾੜ ਕੇ ਹਟਦੇ ਆ। ਤੂੰ ਫਿਰ ਹਮ ਬਿਹਾਰ ਕੀ ਹੈ ਬੱਬੂਆ। ਆਪਾਂ ਆਪਣੇ ਜਸਦੀਆਂ ਅੱਖਾਂ ਕਿਵੇਂ ਖੋਲ ਸਕਦੇ? ਇਹਦੀਆਂ ਨਹੀਂ ਓਪਨ ਹੁੰਦੀਆਂ, ਇਹ ਤਾਂ ਸਾਡੀਆਂ ਹੀ ਕਲੋਜ਼ ਕਰਨੀਆਂ ਪੈਣੀਆਂ। ਜਾ ਪੁੱਤ ਕੇ ਜਾ ਕੇ ਟਿਊਬ ਲੈ ਕੇ ਆ। ਕਿੰਨੇ ਵਾਰ ਦੀ ਲੈ ਕੇ ਆ? ਉਹ ਨਹੀਂ ਚੱਲਣ ਪਹਿਲੇ ਬਹੁਤਾ ਹਵਾ ਵਾਲੀ ਲੈ ਕੇ ਆ। ਤੇ ਮਾਮਾ ਹਵਾ ਵੀ ਤੇ ਬਹੁਤ ਹੈ। ਆੜੀ ਕੀ ਸਬੂਤ ਤੇਰੇ ਕੋਲ ਤੂੰ ਕੁਆਰਾ ਹੈ? ਮੇਰੀ ਫੈਮਿਲੀ ਫੋਟੋ ਕੱਲੇ ਦੀ ਸਰ। ਮੇਰੇ ਹਸਬੈਂਡ ਕੁਆਰੇ ਨੇ। ਡੈਡੀ ਅਨਮੈਰਿਡ ਹੈ। ਓਏ ਕਿਹੜੀ ਨਸਲ ਹੈ? ਇਹਦਾ ਹਸਬੰਡ ਵੀ ਕੁਆਰਾ ਹੈ, ਡੈਡੀ ਵੀ ਕੁਆਰਾ ਹੈ। हमको कुछ समझ नहीं आ रहा। ਇੰਨੇ ਮੁਸ਼ਕਿਲ ਲੰਡਨ ਸੈੱਟ ਹੋਏ ਸੀ, ਇਹਨਾਂ ਸਾਰਿਆਂ ਨੇ ਆਫਸੈਟ ਕਰਤੇ। ਸਾਰਿਆਂ ਦੇ ਟੱਬਰ ਇਦਾਂ ਹੁੰਦੇ ਆ ਜਾਂ ਮੈਂ ਹੀ ਕਮਲਿਆਂ 'ਚ ਜੰਮ ਗਿਆ। ਕਿੰਨਾ ਪਿਆਰ ਕਰਦਾ ਤੂੰ ਦਲਜੀਤ ਦੇ ਘਰ ਵਾਲੇ ਨੂੰ? ਕਿਉਂ ਨਾ ਕਰਾਂ। ਉਹ ਵੀ ਤਾਂ ਮੇਰੀ ਹੋਣ ਵਾਲੀ ਘਰ ਵਾਲੀ ਨੂੰ ਕਿੰਨਾ ਪਿਆਰ ਕਰਦਾ ਹੈ। ਕਿੰਨਾ ਪੋਲਿਆ ਮੇਰਾ ਪਾਂਜਾ। ਇੱਕ ਹੋਰ ਮੁੰਡਾ ਲੱਭਣ ਲਈ ਮੈਨੂੰ 3-4 ਮਹੀਨੇ ਲੱਗ ਜਾਣੇ ਆ ਨਾ। चल झूठी 2 मिनट तक डुल जानी है। मैं ऐसा क्यों हूँ डैडी, मैं ऐसा क्यों हूँ? ਕਿਉਂਕਿ ਤੇਰੀ ਮਾਂ ਟੂਣਾ ਟੱਪ ਗਈ।